जो पहला माँ प्यो दे राह जो सुख ना देखे तो हुण सुख का कित्थे आस भी मैनू कोई सुख मिल जूगा। भी यकीन के रब दे घरों मैनू हिम्मत आएगी, मैं आपकी हिम्मत लेके तुरी फिरदी हाँ। कहिंदे ने कि माँ ठंडी छां हुंदी है, पुत माँ दा कर्ज़ सारी उम्र नहीं ला सकदे। मर जावण इक वार ते मावां लभदियां नहीं, पर जे ज्योंदी माँ नूं दर दर दियां ठोकरां खाणियां पैण तां फिर इन्हां गीतां दे बोल बौने लगण लगदे ने। ये बीबी अमरजीत कौर है, मोहाली शहर च रहिंदी है, पर सड़क किनारे एक झुग्गी च जिस नूं ओह अपना आलना कहती है। इत्थे पहला गुरु घर दे पहला प्रधान सी, इत्थे ओ बेचारे ने मेरी मेवा सिंह सी उन्हां दा नाम, ते उन्होंने लिया लिया के गुरु घरों मेरा आलना पाया। उन्होंने मैनू बहुत मदद की, एक भैन समझ के ला लो, एक दुखिया करके ला लो, उन्होंने सारा लिया लिया के मेरा आप पवाता, पवा के फिर मैनू सिलेंडर देता, चूल्हा देता, ते थोड़ा मोटा मैनू समान देता उन्होंने, वो फिर मैं इत्थे काम चलाउन लग गई। मैनू इस माता बारे जब पता लगा तो मैं माता दे कोल पहुँच गया। मैं कहा, माता जी मैं एक पत्रकार हाँ, मैं तुहाडी दर्द कहानी नू साडे चैनल जरिए लोगों तक पहुँचाउणा चाहुंदा। माता ने मना कर दिता, कहिंदी पुत हाले तक मेरे बारे प्रशासन नू पता नहीं, जे मीडिया च आ गई तो वह मेरा ये आलना तोड़ देंगे, मैं कित्थे जाऊँ। डर लगता जब कोई मीडिया वाले कोई भी आ जाता भी कदे मेरा आलना ना चक्या जाए, कदे मेरा वो ना हो जाए, कदे जब मेरा यह चक्या गया मैं कित्थे जाऊँगी, मेरा तो घर भी नहीं है, भी मैं जाके घरे बह जूंगी। मैं अपना पक्ष दस्या कि माता जी खबर लगन नाल तुहानू किसी की मदद भी मिल सकती है, ते प्रशासन जां सरकार इन्नी बगैरत तां नहीं कि तुहानू रोलन लई छड्डे। मेरे तसली देण मगरों माता नू थोड़ा हौसला होया ते ओ साडे नाल गलबात करन नू राजी हो गई। इत्थे एक मेरी देवर दी कुड़ी है, ओ लेके आई सी मैनू आपदे कम वास्ते रोटी बनाउण वास्ते, ते उन्हां दा कम लॉकडाउन वेले घट गया, ते उस तो पहला मैं कड़ी चावलों का अड्डा लाउंदी सी पार्क कोले, पार्क कोले तो फिर वो इत्थे रेंट ते आ गए, मैनू नाल ही लिया वो, फिर उस तो बाद मैं इत्थे बाहर काम करन लग गई, फिर सारे करन लग गए भी इत्थे गुरसिख बच्चे रोटी कनी औखे होंदे है भी चलो तुसी रोटी बनाउन लग जाओ। मैं फिर इत्थे टिपणा दा काम शुरू किया, मेरे टिपन चलन लगे। लॉकडाउन वाले ठीक सी काम मेरा, कोई इन्ना हो नहीं सी, जब लॉकडाउन लग के हट गया फिर मेरा काम ठप हो गया, बच्चे घरे बग गए सारे, हुण मेरे कोले सारे चार पांच टिप हो है, तीन टिपन ने, वो महीने दे मैं सिलेंडर भरा लैनी आ, बाकी दा मैं जेडे आम खास लोग रोटी खाते बच्चे खाते है वही मैं खर्चा चलाउनी, एक दिन मैं आटा लियानी, एक दिन मैं गंडा टोटा तेल लियानी, होर मेरे कोल कोई साधन नहीं।
ਇਹ ਗੱਲਬਾਤ ਇੰਨੀ ਭਾਵੁਕ ਸੀ ਕਿ ਮੇਰਾ ਖੁਦ ਮਨ ਭਰ ਆਇਆ ਸੀ। ਕੈਮਰੇ 'ਤੇ ਗੱਲ ਕਰਦਿਆਂ ਮਾਤਾ ਦੇ ਹੰਝੂ ਆਪ ਮੁਹਾਰੇ ਹੀ ਨਿਕਲ ਰਹੇ ਸੀ। ਮਦਦ ਇਹੀ ਹੈ ਜੀ ਜਿਹੜੇ ਮੈਨੂੰ ਇੱਥੇ ਬੈਠਣ ਦਿੱਤੇ ਹੈ ਨਹੀਂ। ਅੱਜ ਕੱਲ੍ਹ ਕੌਣ ਗਲੀ ਦੇ ਵਿੱਚ ਬੈਠਣ ਦਿੰਦੇ? ਆਂਢ ਗੁਆਂਢ ਬਥੇਰੇ ਚੰਗੇ ਨੇ, ਕੋਈ ਆਈ ਨਹੀਂ ਹੈ ਜਿਹੜੇ ਮੈਨੂੰ ਗਲੀ ਦੇ ਵਿੱਚ ਬੈਠਣ ਦਿੱਤੇ ਹੈ ਨਹੀਂ। ਕੌਣ ਬੈਠਣ ਦਿੰਦਾ? ਅਗਲਾ ਉਹਦੀ ਸਮਾਂ ਚੁਕਾ ਦਿੰਦਾ ਵੀ ਮੇਰੀ ਆਈ ਹੈ ਪੁੱਤ, ਮੈਂ ਕਦੇ ਕਿਸੇ ਨਾਲ ਵਿਗਾੜੀ ਨਹੀਂ ਹੈ। ਚਾਹੇ ਕੋਈ ਬੋਲਦਾ, ਮੈਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੰਦੀ। ਇੱਥੇ ਉਹਨਾਂ ਨੇ ਜਿਨ੍ਹਾਂ ਨੇ ਮੈਨੂੰ ਆਲਣਾ ਪਾ ਕੇ ਦਿੱਤਾ ਸੀ, ਉਹਨਾਂ ਨੇ ਮੈਨੂੰ ਲਾਈਟ ਦਿੱਤੀ ਸੀ ਪਿਛਲੇ ਸਾਲ, ਉਹਨਾਂ ਨੇ ਮੈਨੂੰ ਪਾਣੀ ਦਿੱਤਾ ਸੀ, ਫਿਰ ਇੱਥੇ ਆਹ ਜੰਗਲੇ ਦੇ ਨਾਲ ਨਾਲ ਧਾਰ ਆਉਂਦੀ ਸੀ। ਫਿਰ ਸਾਰੇ ਕਹਿਣ ਲੱਗੇ ਉਹਨਾਂ ਨੂੰ ਵੀ ਇੱਥੇ ਪਸ਼ੂ ਪਸਾਰਾ ਆਉਂਦਾ ਜਾਂ ਕੋਈ ਬੱਚਾ ਕਰੰਟ ਆ ਜਾਵੇ ਤਾਰਾ ਇਹਦੇ ਲੋਹੇ 'ਚ, ਅਤੇ ਫਿਰ ਮੈਂ ਪੱਟ ਤੀ। ਮੈਂ ਕਿਹਾ ਕੱਲ੍ਹ ਨੂੰ ਨਾ ਜਾਣੇ ਕੋਈ ਕੁਛ ਲੱਗ ਗਿਆ, ਮੈਂ ਕਿੱਥੋਂ ਭਰੂੰਗੀ? ਅਗਲਾ ਕਹਿੰਦਾ ਵੀ ਭਰੋ। ਮੈਂ ਫਿਰ ਤਾਰ ਪੱਟਦੀ, ਟੂਟੀ ਦਾ ਪਾਈਪ ਵੀ ਪੱਟਤਾ। ਮੈਂ ਹੁਣ ਉਹਨਾਂ ਦੇ ਘਰੋਂ ਲੈਂਦੀ ਹਾਂ ਮੈਂ ਜਿਹੜੇ ਮੈਨੂੰ ਲੈ ਕੇ ਆਈ ਸੀ ਕੁੜੀ ਪਾਣੀ, ਅਤੇ ਉਹਨਾਂ ਦੇ ਘਰੋਂ ਮੈਂ ਲਾਈਟ ਲੂਟ ਚਾਰਜਰ ਕਰਕੇ ਆ ਜਾਂਦੀ ਹਾਂ। ਮਾਤਾ ਨੂੰ ਪੁੱਤਾਂ ਨੇ ਬੇਘਰ ਕਰ ਦਿੱਤਾ, ਪਰ ਧੀ ਨੇ ਸਹਾਰਾ ਦਿੱਤਾ ਸੀ। ਧੀ ਨੂੰ ਕੈਂਸਰ ਹੈ ਅਤੇ ਹੁਣ ਉਹੀ ਧੀ ਖੁਦ ਮੰਜੇ 'ਤੇ ਪੈ ਚੁੱਕੀ ਹੈ। ਅੱਜ ਦੀ ਪਨੀਰੀ ਦੇ ਵਿੱਚ ਮਾਂ ਪਿਓਾਂ ਦੀ ਤਾਂ ਕੋਈ ਬੋਲੋ ਨਹੀਂ ਹੈ। ਮਾਂ ਪਿਓ ਨੂੰ ਕੋਈ ਚਾਹੁੰਦਾ ਹੀ ਨਹੀਂ ਹੈ। ਮਾਂ ਪਿਓ ਵੀ ਪੁੱਤ ਕੋਈ ਕਿਸੇ ਦਾ ਨਹੀਂ ਹੈ, ਨਾ ਕੋਈ ਰਿਸ਼ਤੇਦਾਰ ਹੈ, ਨਾ ਕੋਈ ਪਹੁੰਚ ਵਾਲੇ ਆ, ਕੋਈ ਨਹੀਂ ਕਿਸੇ ਦਾ। ਆਪਦੇ ਕੁੱਲੀ 'ਚ ਦੁੱਧ ਹੈਗੇ ਆ ਤਾਂ ਸਭ ਆਪਦੇ ਆ, ਨਹੀਂ ਕੋਈ ਕਿਸੇ ਦਾ ਨਹੀਂ ਹੈ। ਆਪਦੇ ਵੀ ਦੁਸ਼ਮਣ ਬਣ ਜਾਂਦੇ, ਬੇਗਾਨੇ ਨੇ ਤਾਂ ਬਣਨਾ ਹੀ ਹੈ। ਮੇਰੇ ਕੋਲ ਕੋਈ ਸਾਧਨ ਨਹੀਂ ਹੈ, ਨਾ ਮੇਰੇ ਕੋਲ ਕੋਈ ਘਰ ਹੈ, ਨਾ ਮੇਰੇ ਕੋਲ ਉੱਥੇ ਹੈ, ਨਾ ਮੇਰੇ ਕੋਲ ਇੱਥੇ ਹੈ। ਉੱਥੇ ਵੀ ਮੈਂ ਸੜਕਾਂ 'ਤੇ ਪੈਂਦੀ ਹਾਂ, ਗਲੀ ਦੇ ਵਿੱਚ ਮੰਜਾ ਡਾ ਕੇ ਪੈਂਦੀ ਹਾਂ। ਜੇ ਰਾਤਾਂ ਨੂੰ ਵੀ ਮੇਰੇ ਹੱਡੀ ਦੁਖਦੀ ਹੈ ਤਾਂ ਵੀ ਮੈਂ ਰੱਬ ਮੂਹਰੇ ਮੇਰੀ ਇਹੀ ਫਰਿਆਦ ਹੈ ਵੀ ਸੱਚੇ ਪਾਤਸ਼ਾਹ ਵੀ ਤੇਰੇ ਤੋਂ ਸਿਵਾ ਮੇਰਾ ਕੋਈ ਨਹੀਂ ਹੈ। ਇੰਨਾ ਇੰਨਾ ਪਾਣੀ ਖੜਦਾ ਇੱਥੇ, ਮੈਂ ਪਾਣੀ ਦੇ ਵਿੱਚ ਬੈਠੀ ਰਹਿੰਦੀ ਹਾਂ ਇੱਥੇ। ਰਾਤ ਨੂੰ ਮੀਂਹ ਆਉਂਦਾ, ਸਾਰਾ ਚੂੰਦਾ, ਸਾਰਾ ਉਹ ਹੁੰਦਾ, ਇੰਨਾ ਚੂੰਦਾ ਸਾਰਾ ਆ, ਇੰਨਾ ਇੱਥੇ ਬਹਿ ਜਾਂਦੀ ਹਾਂ ਮੈਂ ਇੱਥੇ ਕੁਰਸੀ 'ਤੇ ਪੈਰ ਧਰ ਕੇ। ਸਾਰੀ ਰਾਤ ਨਿਕਲ ਜਾਂਦੀ ਹੈ ਮੇਰੀ, ਸਾਰਾ ਦਿਨ ਨਿਕਲ ਜਾਂਦਾ, ਇੰਨਾ ਪਾਣੀ ਖੜ ਜਾਂਦਾ। ਫਿਰ ਮੈਨੂੰ ਪਤਾ ਜੀ, ਆ ਰੱਬ ਨੂੰ ਪਤਾ ਹੈ ਪਾਣੀ ਦੇ ਵਿੱਚ ਬੈਠਣਾ ਰਹਿਣਾ ਕਿੰਨਾ ਔਖਾ ਹੈ। ਇੱਥੇ ਬਾਲਟੀਆਂ ਧਰ ਲੈਂਦੀ ਹਾਂ ਮੈਂ, ਕਦੇ ਟੋਪੀਆਂ ਧਰ ਲੈਂਦੀ ਹਾਂ, ਉੱਥੋਂ ਜਦੋਂ ਚੂੰਦਾ ਇੱਥੇ ਧਰ ਕੇ ਫਿਰ ਮੈਂ ਕੰਮ ਕਰਦੀ ਹਾਂ। ਕੋਈ ਮੇਰਾ ਉਹ ਨਹੀਂ ਹੈ, ਸਮਾਂ ਇੱਥੇ ਦੇਖਦੇ ਜਾਣਗੇ। ਮਾਤਾ ਕਹਿੰਦੀ ਹੈ ਕਿ ਪੁੱਤ ਮੈਂ ਜੋ ਵੀ ਕਰ ਰਹੀ ਹਾਂ ਉਹ ਆਪਣੀ ਧੀ ਲਈ ਕਰ ਰਹੀ ਹਾਂ। ਮਾਤਾ ਨੂੰ ਆਰਥਿਕ ਮਦਦ ਦੀ ਵੀ ਜ਼ਰੂਰਤ ਹੈ। ਜੇ ਤੁਸੀਂ ਆਰਥਿਕ ਮਦਦ ਨਹੀਂ ਵੀ ਕਰ ਸਕਦੇ ਤਾਂ ਇਹ ਵੀਡੀਓ ਅੱਗੇ ਜ਼ਰੂਰ ਸਾਂਝੀ ਕਰ ਦਿਓ ਤਾਂ ਕਿ ਕਿਸੇ ਦਾਨੀ ਸੱਜਣ ਤੱਕ ਪਹੁੰਚ ਸਕੇ। ਰੱਬ ਰੱਖਾ। ਦੇਖੋ ਜੀ, ਮੈਂ ਤਾਂ ਪਰਮਾਤਮਾ ਤੋਂ ਮੰਗਦੀ ਹੈ ਸੱਚੇ ਪਾਸੇ ਤੋਂ, ਜੋ ਕੋਈ ਕਰ ਵੀ ਦੂਗਾ ਮੈਂ ਨਾ ਵੀ ਨਹੀਂ ਕਰੂੰਗੀ, ਕਿਉਂ ਅੱਜ ਮੇਰੇ ਹਾਲਾਤ ਇੱਥੇ ਆਏ ਖੜੇ ਆ ਵੀ ਮੈਂ ਦੱਸ ਨਹੀਂ ਸਕਦੀ, ਮੈਂ ਇੰਨੀ ਔਖੀ ਹੈ ਰਹੇ ਰੱਬ ਦਾ। ਮੈਨੂੰ ਗਲੀ ਵਾਲੇ ਉਹ ਵਿਚਾਰੀ ਦਵਾਈ ਮੈਨੂੰ ਉਹ ਕੁੜੀ ਦਵਾ ਕੇ ਲਿਆਈ ਇੱਕ ਦਿਨ ਜਦ ਮੈਂ ਬੁਖਾਰ ਨਾਲ ਫਿਰਦੀ ਸੀ, ਗਲੀ ਵਾਲੇ ਮੈਨੂੰ ਦਵਾਈ ਦਵਾ ਕੇ ਲਿਆਉਂਦੇ। ਕੋਈ ਜੇ ਮੇਰੇ ਕੋਲ ਕੁਛ ਨਹੀਂ ਹੁੰਦਾ ਕਿੱਧਰ ਜਾਵੇ ਮੈਂ, ਦੱਸੋ। ਹੁਣ ਤਾਂ ਮੈਂ ਦੁਖੀ ਹੋਈ ਹੈ ਪੁੱਤ, ਕਦੇ ਕਦੇ ਮੇਰਾ ਇਹੋ ਜਿਹਾ ਜੀ ਕਰਦਾ ਵੀ ਮੈਂ ਕਾਸੇ ਥੱਲੇ ਆ ਕੇ ਮਰ ਜਾ ਜਾਂ ਕੁਛ ਖਾ ਕੇ ਮਰ ਜਾ, ਇਹਦੇ ਨਾਲ ਤਾਂ ਜ਼ਿੰਦਗੀ ਖਤਮ ਕਰੀ ਚੰਗੀ ਹੈ। ਮੈਂ ਤਾਂ ਇੱਕ ਸਰਕਾਰ ਨੂੰ ਇਹੀ ਚਾਹੁੰਦੀ ਹਾਂ, ਮੈਂ ਇਹੀ ਗੱਲ ਪੁੱਛਣੀ ਚਾਹੁੰਦੀ ਹਾਂ ਵੀ ਜੋ ਬੰਦਾ ਕੋਈ ਇਕੱਲਾ ਹੁੰਦਾ ਵੀ ਸਰਕਾਰ ਉਹਦੀ ਕੋਈ ਮਦਦ ਨਹੀਂ ਕਰਦੇ। ਮੇਰਾ ਰਾਸ਼ਨ ਕਾਰਡ ਵੀ ਕੱਟਤਾ, ਮੇਰਾ
मेरी पेंसिल भी कटती भी सरकार ओदी कोई मदद नहीं करता भी ओदे वास्ते सरकार दी कोई मदद नहीं है भी जद एक इंसान एक दुखिया एक सड़क दे उत्ते रहिंदा उन्हां नूं सरकार नूं ये भी नहीं पता भी गरीब फिर वो गरीब दा हाल ना पट देंदे आ फिर गरीब नूं जाड़ देंदे वो कित्थे जावे।